ਕਿਹੜੀ ਇੱਥੇ ਮੈਂ ਕਹਿੰਦਾ ਆਪਣੀ ਦੁਕਾਨ 'ਤੇ ਤਿਆਰ ਕਰ ਲੈਣਾ ਇੱਥੇ ਹੀ। ਅੱਛਾ ਇੱਥੇ ਆ ਨਾ ਕਰਦੇ ਆ ਸਹੀ ਹੈ। ਉਹਨੇ ਕੀਤਾ ਹੈ ਸਹੀ ਪੜਨਾ ਸਹੀ ਕੋ ਆ ਗਿਆ ਨਾ ਮੈਂ ਕੱਢ ਇਹ ਗਰਮ ਨਹੀਂ ਹੁੰਦਾ ਤੂੰ ਆਂਦੇ ਨਾ ਆਤੀ ਜੀਰਾ ਢਾਲ ਨੂੰ ਸੁਣਨਾ ਨਾ ਇੱਕ ਮਿਲਾ ਮੈਂ ਹਾਂ ਗੱਡੀਆਂ ਲੋਕਾਂ ਕੋਲ ਉਹ ਤੁੰਦੇ ਕੋਣੀ ਕਿਦੀ ਸ਼ਾਮ ਦਿਹਾੜੀ ਕੁੜੀ ਤੇ ਉਹ 50 ਹੋਇਆ ਤੇਰੀ ਵੀ ਫਾਇਦਾ ਹੁੰਦੀ ਨਹੀਂ ਕੋਣ ਫੜ ਉਹਨੇ ਕਿੰਨਾ ਦਿਹਾੜੀ ਤੇਲ ਪੈਣਾ ਨਾ ਆਪਾਂ ਇੱਕ ਸਬਜ਼ੀ ਗੱਡੀ ਚੱਲਣੀ ਮਾੜੇ ਬੰਦੇ ਨੂੰ ਕਹਿੰਦਾ ਬਾਹਰ ਦੀ ਗੱਡੀ ਕਿਹੜੀ ਨਹੀਂ ਪਤਾ ਨਾ ਕੁੜੀਆਂ ਡੇਰੇ ਦੇ ਕੋਠੀ ਹੁੰਦੀਆਂ ਕੁੜੀ ਭੈਣ ਦਾ ਤਾਂ ਕੋਠੀ ਗੱਡੀ ਤੇਰੀ ਡੇਰੇ ਭਾਈ ਹੁੰਦੇ ਨਾ ਟਾਈਮ ਪਿੰਡਾਂ 'ਚ ਲੱਖੇ ਜੁੱਤੀ ਨਾ ਉਹਨੂੰ ਦਿਖਾਇਆ ਨਹੀਂ ਪੁੱਛ ਦੱਸਦੇ ਜੀ ਬਾਕੀ ਨੂੰ ਮੈਨੂੰ ਕਿੰਨੇ ਵੇਲੇ ਜਾਣਾ ਉਹਨੇ ਲਵਾਉਣ ਕੇ ਜਾ ਦਸੀ ਆਵਾਮ ਨੂੰ ਮਹਿੰਗਾਈ ਕਿਵੇਂ ਕਰੇ